ਤੁਸੀਂ ਦੇਖ ਰਹੇ ਹੋ ਸਾਂਝੀ ਵੀ ਨਿਊਜ਼ ਪੋਰਟਲ। ਜੇਕਰ ਤੁਸੀਂ ਹੋ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ, ਜਿਵੇਂ ਲਵ ਮੈਰਿਜ, ਵਸ਼ੀਕਰਨ, ਲਾਟਰੀ ਨੰਬਰ, ਕੀਤਾ ਕਿਰਾਇਆ, ਪੀਆਰ ਦੀ ਸਮੱਸਿਆ, ਸੋਤਨ ਦੁਸ਼ਮਣ ਤੋਂ ਛੁਟਕਾਰੇ ਦਾ ਪੱਕਾ ਹੱਲ ਸਮਰਾਟ ਮਾਤਾ ਮਮਤਾਜ ਜੀ ਕੋਲੋਂ ਗਰੰਟੀ ਨਾਲ ਕਰਵਾਓ। ਪਿਆਰ ਚ ਧੋਖਾ ਖਾਦੇ ਪ੍ਰੇਮੀ ਪ੍ਰੇਮਿਕਾਵਾਂ ਇੱਕ ਵਾਰ ਜ਼ਰੂਰ ਫੋਨ ਕਰਨ 7390907786। ਜਿੱਥੇ ਕੋਰੋਨਾ ਵਾਇਰਸ ਨੇ ਦੁਨੀਆ ਭਰ ਵਿੱਚ ਆਤੰਕ ਮਚਾ ਕੇ ਰੱਖਿਆ ਹੋਇਆ, ਉੱਥੇ ਪੰਜਾਬ ਸਰਕਾਰ ਵੱਲੋਂ ਵੀ ਇਸ ਨੂੰ ਲੈ ਕੇ ਸਖ਼ਤ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਹਨ। ਜਿੱਥੇ ਪੰਜਾਬ 'ਚ ਸਕੂਲ, ਕਾਲਜ, ਸਿਨੇਮਾ ਅਤੇ ਮਾਲ ਵਗੈਰਾ ਬੰਦ ਕਰਨ ਦੇ ਹੁਕਮ ਦਿੱਤੇ ਗਏ ਹਨ, ਉੱਥੇ ਸਰਕਾਰ ਵੱਲੋਂ ਦਿੱਤੀ ਹਦਾਇਤ ਦੇ ਅਨੁਸਾਰ ਫਿਰੋਜ਼ਪੁਰ ਦੀ ਜੇਲ੍ਹ 'ਚ ਬੰਦ ਕੈਦੀਆਂ ਨਾਲ ਮੁਲਾਕਾਤਾਂ 'ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੇਲ੍ਹ ਸੁਪਰਡੈਂਟ ਨੇ ਦੱਸਿਆ ਹੈ ਕਿ ਜੇਲ੍ਹ 'ਚ ਬੰਦ ਕੈਦੀਆਂ ਦੀ ਸੁਰੱਖਿਆ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ। ਜਿਵੇਂ ਆਪ ਨੂੰ ਪਤਾ ਹੀ ਹੈ ਵੀ ਕਰੋਨਾ ਵਾਇਰਸ ਜਿਹਨੇ ਸਾਰੀ ਦੁਨੀਆ ਦੇ ਵਿੱਚ ਦਹਿਸ਼ਤ ਪਾਈ ਹੋਈ ਹੈ, ਅਤੇ ਉਹਦੇ ਵਿੱਚ ਇੰਡੀਆ ਦੇ ਵਿੱਚ ਵੀ ਕਈ ਕੇਸ ਆਇਆ, ਉਹਦੇ ਸੰਬੰਧ ਵਿੱਚ ਜੇਲ੍ਹਾਂ ਦੇ ਵਿੱਚ ਬਹੁਤ ਤਾਕਤ 'ਤੇ ਲੋਕ ਬੰਦ ਨੇ ਅੰਦਰ, ਜਿਵੇਂ ਕਿ ਫਿਰੋਜ਼ਪੁਰ ਜੇਲ੍ਹ ਦੇ ਵਿੱਚ 1500 ਦੇ ਕਰੀਬ ਬੰਦਾ ਬੰਦ ਨੇ, ਅਤੇ ਉਹਦੇ ਅਹਤਿਆਤ ਵਜੋਂ ਮਾਣਯੋਗ ਏਡੀਜੀਪੀ ਪੀ ਕੇ ਸਿੰਘ IPS ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਵੱਧ ਤੋਂ ਵੱਧ ਅਹਤਿਆਤ ਵਰਤਿਆ ਜਾਏ, ਵੀ ਕਿਸੇ ਤਰ੍ਹਾਂ ਵੀ ਕੋਈ ਬੰਦਾ ਬਾਹਰੋਂ ਕਿਤੋਂ ਦੂਰੋਂ ਚੱਲ ਕੇ ਆਏ ਮੁਲਾਕਾਤ ਕਰਨ ਵਾਸਤੇ ਇਨਫੈਕਟ ਨਾ ਹੋ ਜਾਵੇ। ਇਸ ਕਰਕੇ ਅੱਜ ਮੁਲਾਕਾਤਾਂ ਵੀ ਬੰਦ ਕੀਤੀਆਂ ਗਈਆਂ, ਅਤੇ ਹੋਰ ਵੀ ਜਿੰਨੇ ਪ੍ਰੀਕੋਸ਼ਨ ਨੇ ਉਹ ਡਿਪਾਰਟਮੈਂਟ ਲੈ ਰਿਹਾ ਸਾਰੇ। ਇਹ ਕਿੰਨੀ ਤਰੀਕ ਤੱਕ ਬੰਦ ਰਹਿਣਗੇ ਸਰ? ਇਹ ਅਗਲੇ ਹੁਕਮਾਂ ਤੱਕ 31 ਤਰੀਕ ਤੱਕ ਤਾਂ ਹੈ ਹੀ ਹੈ, ਉਸ ਤੋਂ ਬਾਅਦ ਜਿਵੇਂ ਵੀ ਕੋਈ ਅੱਗੇ ਰਿਪੋਰਟ ਆਉਂਦੀ ਹੈ ਕਿਸ ਤਰ੍ਹਾਂ ਹੈਗਾ ਇਹ, ਕੀ ਚੀਜ਼ ਹੈ, ਅਤੇ ਉਸ ਹਿਸਾਬ ਨਾਲ ਦੇਖਿਆ ਜਾਏ। ਡੇਲੀ ਕਿੰਨੀਆਂ ਮੁਲਾਕਾਤਾਂ ਹੋ ਜਾਂਦੀਆਂ? 200 ਤੋਂ ਲੈ ਕੇ 250 ਤੱਕ ਮੁਲਾਕਾਤ ਹੋ ਜਾਂਦੀ ਹੈ। ਉਧਰ ਮੁਲਾਕਾਤ ਕਰਨਾ ਇੱਕ ਕੈਦੀਆਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਫੈਸਲੇ ਸੰਬੰਧੀ ਉਹਨਾਂ ਨੂੰ ਪਹਿਲਾਂ ਜਾਣੂ ਨਹੀਂ ਕਰਵਾਇਆ ਗਿਆ ਅਤੇ ਉਹ ਦੂਰ ਦੂਰ ਤੋਂ ਆਪਣਾ ਕੰਮ ਕਾਰ ਛੱਡ ਕੇ ਆਏ ਹਨ, ਜਿਸ ਕਾਰਨ ਉਹਨਾਂ ਨੂੰ ਕਾਫ਼ੀ ਪਰੇਸ਼ਾਨੀ ਹੋ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਸਕੂਲਾਂ, ਕਾਲਜਾਂ ਨੂੰ ਬੰਦ ਕਰਨ ਦੇ ਫੈਸਲੇ ਦੌਰਾਨ ਹੀ ਇਸ ਦੀ ਸੂਚਨਾ ਦੇ ਦਿੱਤੀ ਗਈ ਹੁੰਦੀ ਤਾਂ ਉਹਨਾਂ ਨੂੰ ਇੰਝ ਖੱਜਲ ਨਾ ਹੋਣਾ ਪੈਂਦਾ। ਹਾਂ, ਕਿੱਥੋਂ ਆਏ ਜੀ? ਕਿਵੇਂ ਆਏ ਜੀ? ਅਸੀਂ ਮੁਲਾਕਾਤ ਕਰਕੇ ਨਾਲ ਕਰਨਾ ਆਇਆ ਸੀਗੇ। ਹਾਂਜੀ ਹਾਂਜੀ, ਅੱਗੋਂ ਕੀ ਮੈਸੇਜ ਕੀ ਮਿਲਿਆ ਤੁਹਾਨੂੰ? ਮੈਸੇਜ ਮਿਲਿਆ ਵੀ 31 ਮਾਰਚ ਦੇ ਤੱਕ ਜਿਹੜੀਆਂ ਮਤਲਬ ਮੁਲਾਕਾਤਾਂ ਨਹੀਂ ਹੋਣੀਆਂ, ਸਾਨੂੰ ਬਹੁਤ ਖਿੱਜਲ ਹੋਈ ਹੈ। ਅਸੀਂ ਕਿਵੇਂ ਟਾਈਮ ਕੱਢ ਕੇ ਆਏ ਅਤੇ ਕਿਵੇਂ ਅਸੀਂ ਮਤਲਬ ਆਪਣਾ ਹਿਸਾਬ ਲਾਇਆ, ਇਹ ਤੁਹਾਨੂੰ ਅੱਜ ਹੀ ਪਤਾ ਲੱਗਿਆ? ਅੱਜ ਹੀ ਪਤਾ ਲੱਗਾ ਜੀ, ਇਸ ਬਾਰੇ ਜਦੋਂ ਮਤਲਬ ਜੇਲ੍ਹ 'ਚ ਆਏ। ਹਾਂ, ਜੇਲ੍ਹ 'ਚ ਆਏ। ਕੀ ਲੈ ਕੇ ਆਏ ਸਮਾਨ? ਕੱਪੜੇ ਲੈ ਕੇ ਆਏ ਸੀ। ਦੇਣੇ ਸੀਗੇ ਅੰਦਰ? ਹਾਂ, ਅੰਦਰ ਦੇਣੇ। ਅੱਛਾ, ਹੁਣ ਕੀ ਕਹਿਣਾ ਚਾਹੋਗੇ? ਹੁਣ ਇਹੋ ਕਹਿੰਦੇ ਹਾਂ ਵੀ ਜਾਂ ਤਾਂ ਮਤਲਬ ਇਹਦਾ ਮਤਲਬ ਕੋਈ। ਹਾਂਜੀ, ਕਿਸ ਵਾਸਤੇ ਆਏ ਸੀ ਤੁਸੀਂ? ਮੁਲਾਕਾਤ ਕਰ। ਹਾਂਜੀ ਹਾਂਜੀ, ਕੀ ਹੋਇਆ ਕਿ ਅੱਗੇ ਤੁਹਾਨੂੰ ਮੈਸੇਜ ਕੀ ਮਿਲਿਆ ਤੁਹਾਨੂੰ? ਕਹਿੰਦੇ ਮੁਲਾਕਾਤਾਂ ਬੰਦ ਆ। ਕਿਉਂ? ਕਰੋਨਾ ਵਾਇਰਸ ਕਰਕੇ। ਅੱਛਾ, ਕਰੋਨਾ ਵਾਇਰਸ ਕਰਕੇ। ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਸ ਹੋਰ ਤਾਂ ਜੀ ਇਸ ਕੋਲ ਨਹੀਂ ਕਹਿਣਾ ਵੀ ਮੁਲਾਕਾਤ ਵੀ ਤੁਹਾਨੂੰ ਸਾਨੂੰ ਮੁਲਾਕਾਤਾਂ ਵੀ ਚੱਲਣੀਆਂ ਚਾਹੀਦੀਆਂ ਹੈ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ। ਸੈਵਨ ਸੀਜ਼ ਇੰਟਰਨੈਸ਼ਨਲ ਲੈ ਕੇ ਆਏ ਨੇ ਆਸਟ੍ਰੇਲੀਆ ਸੈਟਲ ਹੋਣ ਦਾ ਸੁਨਹਿਰੀ ਮੌਕਾ। ਤੁਸੀਂ ਸਟੂਡੈਂਟ, ਫਾਰਮਰ, ਬਿਜ਼ਨਸਮੈਨ ਜਾਂ ਜੌਬ ਕਰਦੇ ਹੋ ਤੇ ਫੈਮਿਲੀ ਨਾਲ ਆਸਟ੍ਰੇਲੀਆ ਸੈਟਲ ਹੋਣਾ ਚਾਹੁੰਦੇ ਹੋ, ਉਹ ਵੀ ਬਿਨਾਂ ਆਈਲੈਟਸ ਤੋਂ, ਤਾਂ ਅੱਜ ਹੀ ਸੰਪਰਕ ਕਰੋ ਗਵਰਨਮੈਂਟ ਅਪਰੂਵਡ ਸੈਵਨ ਸੀਜ਼ ਇੰਟਰਨੈਸ਼ਨਲ ਨਾਲ। ਕਾਲ ਕਰੋ 98556-12912। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝੀ ਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ TV।